ਅੱਜ ਮੈਂ ਤੁਹਾਨੂੰ ਕੁੰਡੇ ਪਾਉਣੇ ਦੱਸਣ ਲੱਗੀ ਹਾਂ। ਜਿਹਨੇ ਕਦੇ ਵੀ ਨਹੀਂ ਬੁਣਿਆ ਉਹਦੇ ਵਾਸਤੇ ਮੈਂ ਬਹੁਤ ਆਸਾਨ ਤਰੀਕੇ ਨਾਲ ਕੁੰਡੇ ਪਾਉਣੇ ਦੱਸੂੰਗੀ। ਇਸ ਤਰ੍ਹਾਂ ਕਰਨਾ, ਜਿਹਨੇ ਕਦੇ ਵੀ ਨਹੀਂ ਬੁਣਿਆ ਉਹਦੇ ਵਾਸਤੇ ਮੈਂ ਦੱਸਣ ਲੱਗੀ ਹਾਂ ਅੱਜ। ਇਸ ਤਰ੍ਹਾਂ ਧਾਗਾ ਦੂਰਾ ਕਰ ਲੈਣਾ ਆਪਾਂ ਨੇ, ਇਹਨੂੰ ਇਸ ਤਰ੍ਹਾਂ ਕਰਕੇ ਐਂ ਗੱਠ ਮਾਰ ਲੈਣੀ। ਮੈਂ ਬਹੁਤ ਸੌਖੇ ਤਰੀਕੇ ਨਾਲ ਕੁੰਡੇ ਪਾਉਣੇ ਦੱਸੂੰਗੀ, ਜਿਹੜੇ ਕਦੇ ਵੀ ਕਿਸੇ ਨੇ ਵੀ ਨਹੀਂ ਦੱਸੇ ਹੋਣਗੇ। ਕੋਈ ਤੁਹਾਨੂੰ ਇਸ ਤਰ੍ਹਾਂ ਦੱਸਦਾ, ਕੋਈ ਕਿਸੇ ਤਰ੍ਹਾਂ ਦੱਸਦਾ, ਪਰ ਮੈਂ ਤੁਹਾਨੂੰ ਜਿਹਨੇ ਕਦੇ ਵੀ ਨਹੀਂ ਬਣਿਆ ਉਹਦੇ ਵਾਸਤੇ ਦੱਸਣ ਲੱਗੀ ਹਾਂ। ਅੱਜ ਦੇਖੋ, ਸਿਰਫ ਇਹਨੂੰ ਕਿਆ ਕਰਨਾ, ਇਸ ਤਰ੍ਹਾਂ ਉਂਗਲ ਨੂੰ ਐਂ ਕਰਨਾ, ਅਤੇ ਇਹ ਧਾਗੇ ਨੂੰ ਇਸ ਤਰ੍ਹਾਂ ਐਂ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਕੁੰਡੇ ਪੈਂਦੇ ਆ। ਜਿਹਨੇ ਕਦੇ ਵੀ ਨਹੀਂ ਬੁਣਿਆ ਉਹ ਵੀ ਪਾ ਕੇ ਦੇਖਿਓ, ਟਰਾਈ ਜ਼ਰੂਰ ਕਰਿਓ। ਆਹ ਦੇਖੋ ਕਿੰਨੇ ਸੌਖੇ ਢੰਗ ਨਾਲ ਕੁੰਡੇ ਪੈਂਦੇ ਆ। ਦੇਖੋ ਦੋਨਾਂ ਹੱਥਾਂ ਦੇ ਵਿੱਚ ਐਂ ਸਿਲਾਈ ਫੜ ਕੇ ਇਹ ਧਾਗੇ ਨੂੰ ਇਸ ਤਰ੍ਹਾਂ ਅਤੇ ਇੱਧਰਲੇ ਨੂੰ ਇਸ ਤਰ੍ਹਾਂ ਐਂ ਕਰਨਾ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਕੁੰਡੇ ਪੈਂਦੇ ਆ, ਫਟਾਫਟੇ ਪੈ ਜਾਂਦੇ ਆ ਇਹ, ਕੋਈ ਬਹੁਤਾ ਟਾਈਮ ਵੀ ਨਹੀਂ ਲੱਗਦਾ। ਹੋਰ ਤਰੀਕਿਆਂ ਨਾਲ ਸਿੱਖਣ ਦੀ ਕੋਈ ਲੋੜ ਨਹੀਂ, ਕੁੰਡੇ ਤਾਂ ਉਸ ਤਰ੍ਹਾਂ ਹੀ ਪੈਣੇ ਆ ਜਿਵੇਂ ਵੀ ਪੈਣੇ ਆ। ਆਹ ਦੇਖੋ ਇੰਨਾ ਸੌਖਾ ਤਰੀਕਾ ਇਹ, ਉਂਗਲ ਨਾਲ ਆਪਾਂ ਨੇ ਐਂ ਪਾਈ ਜਾਣਾ ਇਹਨੂੰ ਇਸ ਤਰ੍ਹਾਂ। ਆਹ ਦੇਖੋ, ਆਹ ਦੇਖੋ ਹੁਣ ਮੈਂ ਤੁਹਾਨੂੰ ਬੁਣਨਾ ਵੀ ਥੋੜ੍ਹਾ ਜਿਹਾ ਦੱਸਦੀ ਹਾਂ, ਜਿਹਨੇ ਕਦੇ ਵੀ ਨਹੀਂ ਬੁਣਿਆ ਬਹੁਤ ਸੌਖੇ ਤਰੀਕੇ ਨਾਲ। ਇਹ ਪਹਿਲੀ ਸਿਲਾਈ ਆਪਣੀ ਪੁੱਠੀ ਪੈਣੀ ਹੁੰਦੀ, ਇਸ ਤਰ੍ਹਾਂ ਕੱਢਣਾ ਇਹਨੂੰ ਕੁੰਡੇ ਨੂੰ, ਇਸ ਤਰ੍ਹਾਂ ਫੜ ਕੇ ਰੱਖਣਾ, ਕੋਈ ਇਸ ਤਰ੍ਹਾਂ ਨਹੀਂ ਲਪੇਟਣਾ, ਕੋਈ ਕੁਛ ਨਹੀਂ ਕਰਨਾ, ਇਸ ਤਰ੍ਹਾਂ ਫੜਨਾ ਇਹਨੂੰ ਇਸ ਤਰ੍ਹਾਂ। ਆਹ ਦੇਖੋ ਐਂ ਕੱਢ ਕੇ ਹੌਲੀ ਦੇ ਆਰਾਮ ਨਾਲ, ਫਿਰ ਇਹਨੂੰ ਐਂ, ਫਿਰ ਇੱਧਰ, ਫਿਰ ਆਏ, ਫਿਰ ਇਹਨੂੰ ਆਏ, ਫਿਰ ਆਏ ਉੱਪਰ ਦੀ ਘੁਮਾਉਣਾ ਹੈ ਇਸ ਤਰ੍ਹਾਂ। ਆਰਾਮ ਨਾਲ ਬੈਠ ਕੇ ਸਿੱਖੋ। ਦੇਖੋ ਇਸ ਆਪਾਂ ਇਹਨੂੰ ਪੁੱਠੀ ਸਿਲਾਈ, ਉਲਟੀ ਸਿਲਾਈ ਕੁਛ ਵੀ ਕਹਿ ਲਓ। ਆਹ ਦੇਖੋ ਫਿਰ ਆਪਾਂ ਜਦ ਬੁਣਨ ਲੱਗ ਜਾਂਦੇ ਫਿਰ ਆਪਾਂ ਨੂੰ ਫਟਾਫਟ ਬੁਣਨਾ ਆ ਜਾਂਦਾ। ਦੇਖੋ ਹੁਣ ਮੈਂ ਤੁਹਾਨੂੰ ਪਾ ਕੇ ਫਿਰ ਤੁਹਾਨੂੰ ਮੈਂ ਸਿੱਧੀ ਸਿਲਾਈ ਵੀ ਬੁਣਨੀ ਸਿਖਾਉਂਦੀ ਹਾਂ। ਆਹ ਦੇਖੋ ਆਪਣੀ ਉਲਟੀ ਸਿਲਾਈ ਪੈ ਗਈ, ਹੁਣ ਆਪਾਂ ਬੁਣਨੀ ਹੈ ਸਿੱਧੀ ਸਿਲਾਈ। ਆਹ ਦੇਖੋ ਜਿਹਨੇ ਕਦੇ ਵੀ ਨਹੀਂ ਬੁਣਿਆ ਉਹਦੇ ਵਾਸਤੇ ਇਹ, ਫਿਰ ਆਪਾਂ ਨੇ ਇਹ ਸਿਲਾਈ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕੱਢਣਾ ਉੱਤੇ ਨੂੰ, ਜਿਹੜਾ ਆਹ ਧਾਗਾ ਆਪਾਂ ਨੇ ਇਸ ਤਰ੍ਹਾਂ, ਫਿਰ ਇਹ ਹੈ। ਆਹ ਦੇਖੋ ਫਿਰ ਇਹਨੂੰ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ, ਫਿਰ ਐਂ ਉਂਗਲ ਦੇ ਨਾਲ ਇਹਨੂੰ ਧੱਕਣਾ ਹੌਲੀ ਦੇ ਕੇ ਇਸ ਤਰ੍ਹਾਂ ਕੱਢ ਦੇਣਾ। ਆਹ ਦੇਖੋ ਬਹੁਤ ਆਸਾਨ ਤਰੀਕੇ ਨਾਲ ਗੁਣ ਹੋ ਜਾਂਦਾ। ਜ਼ਰੂਰ ਸਿੱਖਿਓ, ਟਰਾਈ ਜ਼ਰੂਰ ਕਰਿਓ। ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਜ਼ਰੂਰ ਸਿੱਖਣ ਦੀ ਕੋਸ਼ਿਸ਼ ਕਰਿਓ। ਇਹ ਆਪਣਾ ਘਰ ਬੈਠ ਕੇ ਕੰਮ ਕਰ ਸਕਦੇ ਹਾਂ ਆਪਾਂ। ਕੋਈ ਵੀ ਆਪਾਂ ਕੋਟੀ ਜਾਕਟ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਮਿਲਦੀ ਹੈ, ਆਪਾਂ 150-200 ਵਿੱਚ ਆਪਣੀ ਜਾਕਟ ਬੁਣ ਕੇ ਪਾ ਸਕਦੇ ਹਾਂ। ਕੋਈ ਬਹੁਤਾ ਔਖਾ ਕੰਮ ਨਹੀਂ ਇਹ। ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਥੈਂਕ ਯੂ।